अल्लाह पाक तुहाडे ते सलामती करे जनाब। तो अज असी भाई फेरू आए हैं इत्थे, तो मेरा एक सबसक्राइबर है उन्हें कहा जी एक बछेरा दे एक घोड़ी है साढ़े कोले, ते बाबा जी आओ जरा ते वो बेचनी है। तो मैं ते उमर असी दोवें फिर मोटरसाइकिल सवेर दा कट के ते हुण भाई फेरू शहर पहुँचे हाँ, पर बस हो गई मोटरसाइकिल दे उत्ते, एक बार तो चला चला के लत्तां पीड़ कर दियां पईआं। चलो जरा अगे चलने तो जरा उन्होंने गलबात करने कि कैसा व्यव करते हैं या की सूरत हाल बनती है साढ़े ना रहा जे। तो मेरे फेसबुक के चैनल में भी जरा पेज बनाया हुआ उमर ने, मैनू तो दसना भी नहीं आता। हाँ तू दस जी। सलाम अलैकुम जी, मेरा नाम जी मुहम्मद उमर है। तो लाइक करना साढ़े फेसबुक पेज में, उनकी जी लिंक है और डिस्क्रिप्शन दे बॉक्स के बच्चे वो तो क्लिक करोगे तो फेसबुक पेज पर चले जाओगे, तो लाइक करो उस पेज में, शेयर भी करे जे कि बस बाबा नवाज दी वीडियो उत्थे भी आया करनगे, तुहाडे नाल उत्थे लाइव बह के लाइव गल्लां भी करया करनगे। हाँ जी, हाँ जी, आ सारी गल इन्हें दस दी जे, बस यही मैं तुहानू कहना सी। तो चलो हुण जरा चलने बेलियां कोले कि बेली हुण साडे नाल की करदे ने। चलो जी, अस्सलाम वालेकुम जनाब। अज असी एक सबसक्राइबर साडा दोस्त है, तो उनकी असी फरमायश के उत्ते इत्थे भाई फिर आए हैं। तो जनाब उनके कोल दो जानवर ने, एक बस बच्चा छोटा जा, बच्चा छोटा जा बच्चा तो नहीं पूरा घोड़ा ही है, तो वो एक है उनके कोल, एक घोड़ी है। तो उनकी जरा वीडियो बनाने वास्ते आए हैं, तो बस हमने पहुँची हैं, तो उनके नाल हम गलबात करने, कीमत कीमत का उनके नाल जरा बारगेनिंग करने भी वो किन्ने पैसे मंगता या की करता है, कि उनका दिमाग मैं तो नहीं पता, लेकिन वीडियो के इंशाल्लाह गलबात भी करांगे तुहाडे सामने। तो एक साडे दोस्त ने नवा ही दोस्त है चौधरी अबू बकर सरगोधा दे विच डॉक्टर ने, उन्होंने साडा जिहड़ा पेज है वो लाइक किया, तो बहुत मेहरबानी शुक्रिया डॉक्टर साहब तुहाडी। तो इंशाल्लाह ताला इस तरह तुहाडे तामन नाल ही, तुहाडे जैसे जिहड़े दोस्त ने मुखलिस दोस्त ने उन्होंने तामन नाल ही इंशाल्लाह जिहड़ा एक दोस्ती का सफ़र है और इंशाल्लाह ताला ता हयाती जिहड़ा वो जारी रहेगा जनाब। तो दुआ गो हाँ और मैं इंशाल्लाह हाज़र हाँ, क्योंकि तुसी मेरे साथी बने जे, तो मैं अपनी चैनल मेरा नहीं, मैं तो यह भी नहीं तुहानू कह सकता कि जी खुश आमदीद नहीं जनाब जी आया नू, ते ये तुहाडा चैनल है मेरा चैनल नहीं है, ये मेरे सोहने वीरां दा चैनल है, मेरे सोहने संगियां दा चैनल है, मेरे सोहने सज्जनां दा चैनल है, ते ये तुहाडा चैनल है। मैं तो हाँ तुहाडे वर्गा गरीब भरा जिहड़ा तुहाडे नाल तुहाडे साथ नू तुहाडी मुहब्बत नू नाल लैके टुरना चाहना, तुहाडे प्यार नू पावण वास्ते ये रस्ता अख्तियार किया, तो इस रस्ते दे विच आन दा होर कोई मकसद नहीं, सिर्फ वो कई जवानियां च प्यार लभ जांदा है, कई बुढ़ेपियां च प्यार लभ जांदा है, कि सानू संगियां दा प्यार बुढ़ेपे च ही लभ गया। तो अल्लाह ताला दा शुक्र अदा करना कि मेरे सोहणे बेली इंशाअल्लाह बस कमाल है, अल्लाह उन्होंने उन्हां दी खैर करे। तो चलो जनाब अज जिहड़ी वीडियो वास्ते आए हैं तो उनके वल्ले भी हुण चलने आ, तो जरा इन्हां नाल भी मिलने कि इन्हां कोल जानवर किहड़े ने, तो फिर मजीद अगर कोई गाहक कोई लैन वाला होगा तो इंशाअल्लाह ताला फिर उनके नाल राबता तुसी उस हिसाब नाल तुसी इहदे नाल कर लिया जे, तो अल्लाह ताला तुहानू जज़ा देवे। बस एहतियात करो करोना तो भी, तो यह मास्क जिहड़ा ना है पा के रखो, अपने आप नू एहतियात नाल रखो, जिथे भी रहो बहुत सारा प्यार तुहाडे वास्ते, और अपने प्यारां दा ख्याल रखो अपना ख्याल रखो। जनाब चलो वीडियो शुरू करने हैं, तो देखने की हालात ने साढ़े नाल ही रहा जे, ए देखो ना ए मुल्तान रोड हैगा जे, तो इन्दे नाल ही लो जी बछेरा जिहड़ा ना वो बछेरा तैयार कर लिया, तो तैयार करके हुण आपां इहनूं कित्थे लै के चलीए। चलो चलो फिर आ जाओ।
लो जी माशाल्लाह जनाब तुसी कहंदे जे माशाल्लाह माशाल्लाह अल्लाह दी बनाई चीज़ है ते फिर माशाल्लाह ते फिर कहना ही कहना आ वेखो आ दरख्त लगे हुए ने किड्डे किड्डे सोहणे ने ते माशाल्लाह दरख्त लगे माशाल्लाह खजूरां लग गईआं माशाल्लाह ऐडा सोहना बंदा टुरिया जांदा माशाल्लाह ऐडा सोहना बच्चा टुरिया जांदा माशाल्लाह की नाम है तेरा माशाल्लाह सकलैन ते आ मोटरसाइकलां दी दुकान अपनी है ਡਾਕਟਰ ਦੀ ਕਿਰਾਏ ਤੇ ਦਿੱਤੀ ਅੱਤੇ ਪਹਿਲਾਂ ਆਪਦਾ ਨਾਂ ਤਾਂ ਦੱਸ ਮੇਰਾ ਨਾਮ ਹੈ ਜੀ ਅਲੀ ਹਸਨ ਮਾਸ਼ਾਅੱਲਾ ਅਲੀ ਹਸਨ ਦੀ ਕਿੰਨੀ ਉਮਰ ਹੈਗੀ ਇਹਦੀ ਜਨਾਬ ਤਕਰੀਬਨ 2 ਸਾਲ ਔਰ ਪੌਣੇ 2 ਸਾਲ 1.5 ਸਾਲ ਔਰ 2 ਸਾਲ ਦੇ ਦਰਮਿਆਨ ਹੈ ਇਸ ਤੋਂ ਜ਼ਿਆਦਾ ਨਹੀਂ ਕਿਉਂਕਿ ਇਹਨੇ ਪੈਰ ਦੀਆਂ ਨੂਮਾਂ ਹਲੇ ਚੜੀਆਂ ਨਹੀਂ ਐਂਦੇ ਜਦੋਂ ਲੈ ਕੇ ਆਇਆ ਸੀ ਨਾ ਹਾਂ ਐਡੀ ਐਡੀ ਨੂਮ ਸੀ ਉੱਪਰ ਠੀਕ ਹੈ ਖਰਕਣਾ ਮਾਰ ਮਾਰ ਕੇ ਇਹਦੇ ਉੱਤੋਂ ਜਿਹੜੀ ਨਾ ਉਹ ਲੂਆ ਸੀ ਪੱਟੀ ਇਹ ਇਸ ਟਾਈਮ 2 ਸਾਲ ਦਾ ਕੰਮ ਹੈ 1.5 ਸਾਲ ਦਾ ਹੋ ਸਕਦਾ ਕਿਉਂਕਿ ਮੈਂ ਅਹੀਂ ਮੂੰਹ ਪਟ ਖਾਂਦਾ एज जड़ी ना मैं हाले कन्फर्म नहीं कराई ठीक है नहीं नहीं पूरा घोड़ा ये मैनू नहीं इस चीज़ का इलम क्योंकि ये मेरा जानवर मेरे दोस्त का जानवर है वो इतने मौजूद नहीं ये 2 साल का नहीं है मैं तेनू दस देना इधर है ना ए, मैं तेनू दस देना इन उम्र का इन उम्र आ वे ना पूरे दंद होए खड़े ने ठीक हो गए और जरा कटदा पे ना ओ वेखो ਇਹ ਪੰਜ ਜਿਹੜਾ ਹੈਗਾ ਇਹ ਪੂਰਾ ਘੋੜਾ ਹੈਗਾ ਚਲੋ ਇਹ ਤਾਂ ਮੈਨੂੰ ਇਸ ਚੀਜ਼ ਦਾ ਨਹੀਂ ਬਾਕੀ ਅੱਲਾ ਬਿਹਤਰ ਜਾਣਦਾ ਠੀਕ ਹੈ ਜਾਂ ਮਾਲਕਾਂ ਦੀ ਸ਼ਾਇਦ ਸੀ ਉਹ ਹੀ ਜਾਣਦੇ ਨੇ ਹਾਂ ਕੋਈ ਗੱਲ ਨਹੀਂ ਤੇ ਆਪਾਂ ਤਾਂ ਫਿਰ ਕੋਈ ਗੱਲ ਨਹੀਂ ਮੈਂ ਫਿਰ ਤੁਹਾਨੂੰ ਦੱਸਾਂਗਾ ਵੀ ਅਸਲ ਜਿਹੜਾ ਇਹਨਾਂ ਦਾ ਘੋੜਾ ਕਿੱਥੋਂ ਦਿਸਦਾ ਇਹ ਤਾਂ ਅੰਦਰ ਜਿਹੜੇ ਸੂਏ ਹੁੰਦੇ ਨੇ ਪੂਰਾ ਇਹ ਕੱਦ ਦਿਨ ਦਾ ਰਹਿ ਗਿਆ ਛੋਟਾ ਇਹਨੇ ਹਾਈਟ ਜਿਹੜੀ ਸੀ ਨਾ ਉਹ ਪੂਰੀ ਨਹੀਂ ਕੀਤੀ ਇਹ ਪੂਰੀ ਹੋਣ ਐਸਟੀਮ ਕਰ ਚੁੱਕੀ ਇਹ ਕੀ ਇਹਦੇ ਨਾਲ ਹੋਇਆ ਇਹ ਨਿੱਕੇ ਨਿੱਕੇ ਦੇ ਉੱਤੇ ਹੀ ਬਹਿਣ ਲੱਗ ਪਿਆ ਬਸ ਉਹ ਜਿਹੜੇ ਹਾਂਜੀ ਤਾਂ ਨਹੀਂ ਜੱਜਾਂ ਦਾ ਕੱਦ ਹੋਇਆ ਜਦੋਂ ਨਿੱਕੇ ਵਛੇਰੇ ਦੇ ਉੱਤੇ ਬਹਿਣ ਲੱਗ ਪੈਣਾ ਬਸ ਉਹ ਕੱਦ ਰੁਕ ਜਾਂਦਾ ਉਹ ਕੱਦ ਫਿਰ ਹਾਈਟ ਨਹੀਂ ਫੜਦਾ ਬਸ ਇਹ ਇਹਦੀ ਕੱਦ ਰੁਕ ਗਈ ਹਾਲਾਂਕਿ ਜਿਹੜੀ ਮੇਰੇ ਕੋਲ ਘੋੜੀ ਹੈ ਉਹਦਾ ਕੱਦ ਇਹਨੂੰ ਤੂੰ ਪੁੱਛਿਆ ਹੁੰਦੇ ਮੈਂ ਅਸਲ ਵਜ੍ਹਾ ਇਹ ਕਿ ਵਛੇਰਾ ਜਦੋਂ ਹੋ ਜਾਵੇ ਨਾ ਹਾਂਜੀ ਉਹ ਘੱਟ ਤੋਂ ਘੱਟ ਜਦੋਂ 4 ਸਾਲ ਦਾ ਹੋਵੇ ਨਾ ਤੇ ਉਹਦੇ ਉੱਤੇ ਮੁੰਡਾ ਪਵੇ ਬੰਦਾ ਫੇਰ ਵੀ ਨਾ ਪਵੇ ਅਸਲ ਉਹ ਜਵਾਨੀ ਆਪਦੀ ਦਾ ਮਜ਼ਾ 4 ਸਾਲ 'ਚ ਦੇਂਦਾ ਤੇ ਜੇ ਹੁਣ ਸਾਲ ਦਾ ਵੀ ਐਡਾ ਵਛੇਰਾ ਹੋ ਜਾਵੇ ਤੇ ਉਹ ਖੋਤਿਆਂ ਦੇ ਢੇਲੇ ਉੱਤੇ ਬਹਿ ਜਾਂਦੇ ਨੇ ਦਗੜ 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 ਉਹ ਤੇ ਉਹ ਫਿਰ ਪਤਾ ਕੀ ਹੁੰਦਾ ਉਹ ਫਿਰ ਐਡਾ ਕਰਾਇ ਜਾਂਦਾ ਜਾਂ ਫਿਰ ਉਹਦੇ ਮੁੱਠੇ ਬਹਿ ਜਾਂਦੇ ਨੇ ਜਾਂ ਉਹਦੇ ਮੁੱਠੇ ਦਾਗੀ ਹੋ ਜਾਂਦੇ ਨੇ ਫਿਰ ਰੇਸ਼ਾ ਪੈ ਜਾਂਦਾ ਕੋਈ ਨਾ ਕੋਈ ਹੁੰਦਾ ਇਫੈਕਟ ਪੈ ਜਾਂਦਾ ਹੁੰਦਾ ਇਸ ਲਈ ਇਹ ਜਿਹੜਾ ਨਾ ਬਸ ਆਪਾਂ ਨੂੰ ਬੱਚਿਆਂ ਨੂੰ ਨਹੀਂ ਜ਼ਿਆਦਾ ਹੁੰਦਾ ਬਸ ਹੂਟਾ ਲੈਣ ਦੀ ਕਰਦੇ ਨੇ ਤੇ ਬੱਚੇ ਹੀ ਪਜਾਉਂਦੇ ਫਿਰ ਇਹਨੇ ਬਸ ਉਹ ਬੱਚੇ ਨਹੀਂ ਪਜਾਇਆ ਇਹਨਾਂ ਨੂੰ ਬਸ ਉਹ ਬੱਚੇ ਪਜਾ ਕੇ ਬੱਚਾ ਹੀ ਕਰ ਦਿੱਤਾ ਇਹਨੂੰ चल चढ़ जाऊं नहीं जाता पिछा लो जी वेखो जी फुल घोड़ा लो जी फुल घोड़ा तो मैं घोड़ा तो मैं तो खजी के नेड़े खलो गया जसा साए दे विच जनाब लो जी ये घोड़े की जिहड़ी उम्र है ना वो घोड़े की उरां आए दरा तू सही गल करेगा ਇਹ ਘੋੜਾ ਕਿੰਨੇ ਕੁ ਮੁੰਡੇ ਪਜਾਉਂਦੇ ਨੇ ਰੋਜ਼ਾਨਾ ਦੇ ਇਹ ਮੁੰਡੇ ਰੋਜ਼ਾਨਾ ਦੇ ਕੀ ਤਕਰੀਬਨ ਆ ਜਾਂਦੇ ਨੇ 10-15 ਰੋਜ਼ਾਨਾ ਦੇ ਬੱਚੇ ਇਹਨੂੰ ਪੇਲਦੇ ਨੇ ਇੱਥੇ ਤੂੰ ਵੀ ਕਿਤੇ ਪੇਲੇ ਇਹਨੂੰ ਸਹੀ ਸੀ ਦੱਸ ਉਹ ਸ਼ਹਾਦਾ ਕੀ ਨਾਂ ਹੈ ਤੇਰਾ ਸਕਲੈਨ ਯਾਨੀ ਤੂੰ ਇਹਦਾ ਰਾਈਡਰ ਹੈਗਾ ਤੇ ਇਹ ਹੁਣ ਤੂੰ ਇਹ ਦੱਸ ਕਿ ਇਹਨੂੰ ਕਿੰਨਾ ਕੁ ਪਜਾਉਣਾ ਤੂੰ ਮੈਂ ਨਹੀਂ ਫੁੱਲ ਲੰਬ ਕੱਢ ਦੇਣਾ ਓਏ ਹੋਏ ਲੰਬ ਕੱਢ ਦੇਣਾ ਯਾਨੀ ਚੱਗ ਪੰਜਾਬੀ 'ਚ ਕੀ ਕਹਿੰਦੇ ਨੇ ਪਸੀਨਾ ਆ ਜਾਂਦਾ ਅੱਛਾ ਇਸ ਤੋਂ ਇਲਾਵਾ ਕਿ ਸਾਈਕਲ ਸੂਕਲ ਵੀ ਚਲਾਉਣਾ ਉਹ ਤੈਨੂੰ ਕੋਈ ਦਿੰਦਾ ਨਹੀਂ ਹੋਣਾ ਮੈਨੂੰ ਚਲਾਉਣੀ ਨਹੀਂ ਆਉਂਦੀ ਚਲਾਉਣੀ ਨਹੀਂ ਆਉਂਦੀ ਘੋੜਾ ਚਲਾਉਣਾ ਆਉਂਦਾ ਲਓ ਜੀ ਉਹ ਉਰਾਂ ਦਾ ਆਪਾਂ ਸਕਲੈਨ ਨਾਲ ਜਨਾਬ ਗੱਲਬਾਤ ਕਰ ਰਹੇ ਹਾਂ ਸਹੀ ਘੋੜੇ ਦੀ ਜਾਣਕਾਰੀ ਹੈ ਸਕਲੈਨ ਹੀ ਆਪਾਂ ਨੂੰ ਦੇਗਾ ਅਤੇ ਸਕਲੈਨ ਇਹ ਦੱਸ ਅਤੇ 15-16 ਮੁੰਡੇ ਕੋਲੋਂ ਪੈਸੇ ਵੀ ਲੈਂਦਾ ਝੂਟੇ ਲੈਣ ਦੇ ਨਹੀਂ ਜੀ ਮੁਫਤੀ ਮੁਫਤੀ ਇਹ ਕਿੱਥੇ ਫਿਰਦਾ ਹੁੰਦਾ ਘੋੜਾ ਘੋੜੇ ਨੂੰ ਇੱਥੇ ਹੀ ਬੰਨ ਲੀਗਾ ਬਾਏ ਤਾਂ ਸਵਾਰੀ ਵੀ ਰੱਖਿਆ ਇਹ ਸਵਾਰੀ ਵਾਸਤੇ ਰੱਖਿਆ ਵੀ ਜਿੰਦਾ ਜੀ ਕਰੇ ਹੂੰਟਾ ਲੈ ਲਵੇ ਠੀਕ ਹੈ ਹੁੰਟੇ ਮਾਸ ਉਪਰਾ ਨਾ ਆਵੇ 15-16 ਮੁੰਡੇ ਰੋਜ਼ਾਨਾ ਦੇ ਆ ਜਾਂਦੇ ਨੇ ਤੇ ਇਹਨੂੰ ਪਾਉਂਦੇ ਪੂੰਦੇ ਕੀ ਜੇ ਆ ਹੀ ਖਾਂਦਾ ਕਿਹੜਾ ਉਜਾੜਿਆ ਯਾਨੀ ਕਿ ਬਸ ਇੱਥੇ ਫਿਰਦਾ ਰਹਿੰਦਾ ਤੇ ਕੱਚੀ ਦਾ ਤੇ ਦਾਣੇ ਦੂਣੇ ਜਾਂ ਚੋਕਰ ਸ਼ੋਕਰ ਤੇ ਇਹਨੂੰ ਕੀ ਪਾਉਣਾ ਇਹਨਾਂ ਨੇ ਲੈ ਵੀ ਇਹਨੂੰ ਚੋਕਰ ਸ਼ੋਕਰ ਵੀ ਕੋਈ ਨਹੀਂ ਅਤੇ ਜਨਾਬ ਇਹ ਹੁਣ ਤੁਸੀਂ ਇਹ ਦੱਸੋ ਕਿ ਜਨਾਬ ਸਕਲੈਨ ਸਾਹਿਬ ਤੁਸੀਂ ਜ਼ਰਾ ਸਾਡੀ ਰਹਿਨਮਾਈ ਫਰਮਾਓ ਇਹ ਘੋੜਾ ਜਿਹੜਾ ਹੈਗਾ ਇਹ ਭਾਈ ਵੇਚਣਾ ਚਾਹੁੰਦਾ
ਤੇ ਇਹ ਇਹਦੀ ਕਿੰਨੀ ਕੁ ਇੱਥੇ ਕੀਮਤ ਲੱਗ ਗਈ ਹੈ? ਇੱਥੇ ਵੀ ਵੇਚਣ ਦੀ ਕੋਸ਼ਿਸ਼ ਤਾਂ ਕੀਤੀ ਹੋਵੇਗੀ? ਬੜੀ ਆਈ ਆਵਾਮ ਤੇ ਪਸੰਦ ਨਹੀਂ ਕਿਸੇ ਨੂੰ ਆਇਆ? ਕੱਦ ਛੋਟਾ ਸੀ, ਫਿਰ ਕੀ ਆਉਂਦੇ ਸੀ? ਮਾਲਕਾਂ ਨੇ ਕਿਹਾ ਬੜੇ ਬੰਦੇ ਆਏ ਨੇ, ਨਹੀਂ ਕਹਿੰਦੇ ਕਿ ਮਾਲਕਾਂ ਨੇ ਕਿਹਾ ਜੀ ਅਸੀਂ ਸੋਚ ਕੇ ਦੱਸਾਂਗੇ ਜੀ। ਅੱਛਾ, ਸੋਚ ਕੇ ਦੱਸਾਂਗੇ ਤੇ ਹਾਲੇ ਅਸੀਂ ਵੇਚਣਾ ਨਹੀਂ। ਹਾਂ, ਤੇ ਵੇਚ ਦੇਣਾ ਸੀ? ਪਤਾ ਨਹੀਂ, ਹਾਂ ਮਾਲਕਾਂ ਨੂੰ ਪਤਾ। ਅੱਛਾ, ਇਸ ਤੋਂ ਇਲਾਵਾ ਵੀ ਡੰਗਰ ਹੈਗਾ? ਘੋੜੀ ਹੈਗੀ? ਘੋੜੀ ਨਹੀਂ। ਹਾਂ, ਡੰਗਰ ਨੇ ਮੱਝਾਂ ਗਾਂ ਨੇ, ਮੱਝਾਂ ਨੇ। ਇੱਕ ਹੋਰ ਕਹਿੰਦਾ ਮੇਰੇ ਬੇਲੀ ਕੋਲੇ ਘੋੜੀ ਹੈਗੀ ਹੈ। ਹਾਂ, ਚਲੋ ਜੀ, ਇਹ ਸਾਡੇ ਨਾਲ, ਇਹ ਨੇ ਸਾਡੇ ਨਾਲ ਜੀ ਸਕਲੈਨ ਹੈ, ਅਤੇ ਸਕਲੈਨ ਨੇ ਸਾਰੀ ਗੱਲਬਾਤ ਸਾਨੂੰ ਦੱਸ ਦਿੱਤੀ ਅਤੇ ਮਜ਼ੀਦ ਆਪਾਂ ਉਹਦੇ ਕੋਲੋਂ ਵੀ ਪੁੱਛ ਲਵਾਂਗੇ। ਲਓ ਜੀ, ਘੋੜਾ ਆ ਰਿਹਾ ਜੀ, ਜ਼ਰਾ ਵੇਖੋ, ਉਹ ਭੱਜਿਆ ਇੱਧਰ ਆਉਂਦਾ ਅਤੇ ਵਾੜੀ ਇੱਧਰ ਫਿਰਦਾ। ਲੈ, ਹੈਂ, ਇਹ ਕੀ, ਇਹ ਕੀ ਕਰਦਾ ਫਿਰਦਾ ਘੋੜਾ? ਟਾਂਗੇ ਟੂੰਗੇ ਚ ਵੀ ਜੋੜਦੇ ਰੇੜੇ ਚ? ਪਿੜ ਸਵਾਰੀ 'ਚ? ਠੀਕ ਹੈ। ਲਓ ਜੀ, ਪਿੜ ਸਵਾਰੀ ਦੇ ਵਿੱਚ ਜੋੜਦੇ ਨੇ ਉਹਨਾਂ ਦਾ, ਇਹਦਾ ਸਕਲੈਨ ਦਾ ਕਹਿਣਾ ਬੱਚੇ ਦਾ, ਕਿਉਂਕਿ ਤੁਹਾਨੂੰ ਪਤਾ ਬੱਚਾ ਝੂਠ ਨਹੀਂ ਮਾਰਦਾ, ਕਿਉਂਕਿ ਗੱਲ ਬਣਾਉਣੀ ਬੱਚੇ ਨੂੰ ਆਉਂਦੀ ਨਹੀਂ। ਅਤੇ ਇਹ ਉਹ ਕਹਿੰਦਾ ਇੱਥੇ ਫਿਰਦਾ ਰਹਿੰਦਾ, ਵੇਖ ਲਓ, ਕਹਿੰਦਾ ਇੱਥੇ ਫਿਰਦਾ ਰਹਿੰਦਾ, ਆ ਘਾਹ ਕੁ ਚੁਗਦਾ ਰਹਿੰਦਾ ਜੀ ਉਹ, ਅਤੇ ਮੈਨੂੰ ਲੱਗਦਾ ਤਾਂ ਵਛੇਰਾ ਉੱਪਰਾਂ ਹੀ ਜਾਏਗਾ, ਉਹਨਾਂ ਨੂੰ ਨਹੀਂ ਆਉਂਦਾ। ਲਓ ਜੀ, ਨਿੱਕਾ ਜਿਹਾ ਵਛੇਰਾ, ਕੱਦ ਇਹਦਾ ਜਿਹੜਾ ਹੈਗਾ ਨਾ ਛੋਟਾ, ਇੰਚੀ ਟੇਪ ਮੈਂ ਨਹੀਂ ਲਿਆਂਦੀ, ਪਰ ਜਿਹਨੇ ਕੋਈ ਮਾੜੀ ਮੋਟੀ ਰਾਈਡਿੰਗ ਕਰਨ ਵਾਲੀ ਹੈ ਨਾ, ਯਾਨੀ ਕੋਈ ਨਿੱਕੇ ਨਿੱਕੇ ਬੱਚੇ ਜਿਹਨੇ ਟ੍ਰੇਨ ਟਰੂਨ ਕਰਨੇ ਨੇ, ਝੂਟੇ ਛੂਟੇ ਦੇਣੇ ਨੇ, ਉਂਝ ਜਿਹੜਾ ਹੈਗਾ ਨਾ, ਵੇਖੋ ਨਾ, ਥੋੜ੍ਹਾ ਬਹੁਤਾ ਨਖਰਾ ਵੀ ਵਛੇਰੇ 'ਚ ਹੈਗਾ। ਡੱਕ ਲੋ ਅੱਗੇ ਖਲੋਣਾ, ਕੋਈ ਨਹੀਂ, ਬਾਕੀ ਜਿਹੜਾ ਜੀ ਇਹ ਜਿਵੇਂ ਭੱਜਿਆ ਜਾਂਦਾ ਮਾਸ਼ਾਅੱਲਾ, ਇਹ ਤੁਸੀਂ ਮਜ਼ੀਦ ਤੁਸੀਂ ਆਪ ਵੇਖ ਲਿਆ ਜੇ ਕਿ ਜਿਹੜਾ ਹੈਗਾ ਨਾ ਇਹ ਵਛੇਰਾ, ਉਹ ਵਛੇਰਾ ਤਾਂ ਲੈ ਕੇ ਅੰਦਰ ਵੜ ਗਿਆ ਉਹਨੂੰ। ਸਕਲੈਨ, ਇਹ ਸਾਨੂੰ ਗੱਲ ਦੱਸ ਵੀ ਇਹ ਜਦੋਂ ਘੋੜਾ ਜਾਂਦਾ ਪਿਆ ਹੋਵੇ ਅਤੇ ਕੋਈ ਇਹੋ ਜਿਹਾ ਮੌਕਾ ਵੀ ਕਿਤੇ ਆਇਆ ਕਿ ਇਹ ਜਿਹੜਾ ਨੁਕਰਾ ਘੋੜਾ ਜਾਂਦਾ ਪਿਆ ਹੋਵੇ ਅਤੇ ਨਾ ਟੁਰਿਆ ਹੋਵੇ ਤਾਂ ਫਿਰ ਕੀ ਕਰਦੇ ਜੇ ਇਹ ਨਾ ਭੱਜੇ ਤਾਂ? ਨਾ ਭੱਜੇ ਤਾਂ ਮਗਰ ਫਿਰ ਬੰਦਾ ਬੁਲਾਈ ਦੇਣੀ, ਪਿੱਛੇ ਸੋਟੀ ਮਾਰ ਦੇਵੇ ਅਤੇ ਭੱਜ ਪੈਂਦਾ ਫਿਰ ਜਿੱਦਣ ਨੂੰ ਜਾਣਾ ਹੋਵੇ। ਯਾਨੀ ਕਿ ਜ਼ਿਆਦਾ ਘਰਾਂ ਨੂੰ ਭੱਜਦਾ ਅਤੇ ਜੇ ਹੋਰ ਕਿਧਰੇ ਜਾਵੇ? ਹਾਂ, ਜੇ ਘਰਾਂ ਵੱਲੋਂ ਦੂਰ ਚਲਾ ਗਿਆ ਤਾਂ ਦੂਰ ਨੂੰ ਜਾਂਦਾ। ਅੱਛਾ, ਜੇ ਘਰ ਦੇ ਨੇੜੇ ਹੋਵੇ ਤਾਂ ਘਰ ਨੂੰ ਆਉਂਦਾ, ਫਿਰ ਘਰ ਨੂੰ ਆਉਂਦਾ, ਫਿਰ ਇਹਦਾ ਨਿਕਲਣਾ ਮੁਸ਼ਕਲ ਹੈ, ਫਿਰ ਇਹਦਾ ਨਿਕਲਣਾ ਮੁਸ਼ਕਲ, ਫਿਰ ਅੜੀ ਕਰਦਾ, ਫਿਰ ਅੜੀ ਨਹੀਂ ਕਰਦਾ ਤੇ ਉਂਝ ਪਿੱਛੇ ਨਾ ਪਿਆਰ ਨਾਲ ਕਰੀਏ ਤੇ ਚੇਤ ਤੇ ਉਹ ਪਿੱਛੇ ਜੇ ਨਾ ਅੜੀ ਕਰੇ ਤੇ ਫਿਰ ਇੱਕ ਵੱਡਾ ਟੰਬਾ ਹੋਵੇ, ਟੰਬਾ ਹੋਵੇ ਪਿੱਛੇ ਮਾਰੇ ਕੰਡ 'ਚ ਸਿੱਧਾ ਹੀ, ਬੁੰਡ ਤੇ ਮਾਰੇ, ਬੁੰਡ ਤੇ ਮਾਰੇ ਜੀ, ਬੁੰਡ ਤੇ ਮਾਰੇ ਜੀ, ਕੰਡ 'ਚ ਨਹੀਂ ਮਾਰਨਾ, ਕਿਉਂਕਿ ਓਡਾ ਟੰਬਾ ਤੇ ਓਡਾ ਹੀ ਘੋੜਾ ਹੈ, ਟੰਬਾ ਮਾਰ ਕੇ ਤੇ ਸਿਰ ਪਾੜਨਾ ਜੇ ਘੋੜੇ ਦਾ। ਲਓ ਜੀ, ਨਾ ਮੈਨੂੰ ਇਹਦਾ ਭੁੱਲ ਗਿਆ, ਅਲੀ, ਹਾਂ ਅਲੀ, ਅਲੀ ਹਸਨ, ਅਲੀ ਹਸਨ, ਇਹਦਾ ਨਾ ਚੰਨ ਛਾਵੇਂ ਹੁਣ ਕਿੱਧਰ ਚਲੀ ਗਿਆ, ਸਾਨੂੰ ਤਾਂ ਛਾਂ ਹੀ ਨਹੀਂ ਲੱਭਣੀ ਇੱਥੇ। ਚਲੋ ਆਪਾਂ ਖੜੇ ਹੋ ਜਾਂਦੇ, ਕੋਈ ਨਹੀਂ, ਇਹਨੂੰ ਪਾਣੀ। ਅਲੀ ਹਸਨ, ਇਹਦਾ ਜਿਹੜਾ ਹੈਗਾ ਨਾ, ਇਹ ਕਿੰਨੇ ਕੁ ਪੈਸੇ ਨੇ? ਇਹਦਾ ਕੋਈ ਰੇਟ ਸ਼ੇਟ ਲਵਾਏ? ਮੈਂ ਕਿਸੇ ਕੋਲ ਨਹੀਂ ਲਵਾਇਆ। ਅੱਛਾ, ਸਾਰਿਆਂ ਤੋਂ ਪਹਿਲੇ ਮੈਂ ਤੁਹਾਨੂੰ ਤੇ ਇਹ ਜਿਹੜਾ, ਕੋਈ ਗੱਲ ਨਹੀਂ ਅਲੀ ਹਸਨ, ਇਹਦੇ ਕਿੰਨੇ ਕੁ ਪੈਸੇ ਨੇ ਸੋਚੇ ਹੋਏ ਨੇ ਤੁਹਾਨੂੰ? ਤਾਂ ਕਿ ਕੋਈ ਬੰਦਾ ਸ਼ੌਕੀਨ, ਕੋਈ ਰਾਈਡਿੰਗ ਸਿੱਖਣ ਵਾਲਾ, ਕਿਉਂਕਿ ਤੈਨੂੰ ਪਤਾ ਲਾਹੌਰ ਦੇ ਵਿੱਚ ਤਾਂ ਉਹ ਘੋੜੇ ਛੋਟੇ ਛੋਟੇ ਵੀ ਰਾਈਡਿੰਗ ਸਿੱਖਦੇ ਨੇ, ਕਿਉਂਕਿ ਇਹਦਾ ਜਿਹੜੇ ਨਾ ਇਹਦੀ ਹਾਈਟ, ਪਹਿਲਾਂ ਇਹਦੀ ਹਾਈਟ ਵੇਖਣਾ ਭਾਈ, ਹਾਈਟ ਇਹਦੀ ਕੀ ਹੈ? ਇੱਧਰ ਆਈ ਲੈ ਬਾਈ, ਘੋੜਿਆ, ਬਿਸਮਿਲ੍ਲਾ ਰਹਿਮਾਨ ਰਹੀਮ। ਲਓ ਜੀ, ਇੱਕ ਜੀ, ਜੀ ਦੋ, ਤਿੰਨ, ਚਾਰ, ਪੰਜ, ਛੇ, ਇਹ ਜੀ ਛੇ ਹੋ ਗਿਆ। ਛੇ ਦਾ ਮਤਲਬ ਹੈ ਅਗਰ ਮੈਂ ਸੱਤ ਗਿੱਠਾਂ ਕਰਾਂ ਨਾ, ਸੱਤ ਗਿੱਠਾਂ ਜੀ, ਤਾਂ ਉਹ 60 ਇੰਚ ਬਣਦੀ ਹੈ। ਇਹ 6 ਗਿੱਠਾਂ ਨੇ, ਤੁਸੀਂ ਲਾ ਲਓ ਕਿ ਇਹ 40-45 ਇੰਚ ਇਹਦਾ ਹਾਈਟ ਹੈਗੀ ਹੈ, ਇਹਦੀ 40-45 ਹਾਈਟ ਜੀ ਹੈਗੀ ਹੈ। ਅਤੇ
ਇਹਨੂੰ ਲੈ ਜਾ ਪਾਣੀ ਦਾ ਤੇ ਇੱਕ ਮਿੰਟ ਠਹਿਰ ਜਾ ਇਹ ਹਾਈਟ ਹੈਗੀ ਹੈ ਜੀ ਇਹਦੀ 40-45 ਇੰਚ ਹੱਥ ਪੈਰ ਜਿਹੜੇ ਹੈਗੇ ਨੇ ਸਾਫ਼ ਹੈ ਮਗਰ ਘੋੜੇ ਦਾ ਜਿਹੜਾ ਨਾ ਕੱਦ ਛੋਟਾ ਰਹਿ ਗਿਆ ਰਾਈਡਿੰਗ ਵਾਸਤੇ ਇਸਤੇਮਾਲ ਹੋ ਸਕਦਾ ਔਰ ਤੁਸੀਂ ਦੇਖਿਆ ਕਿ ਭਾਈ ਹੋਰ ਉੱਤੇ ਬੈਠ ਕੇ ਰਾਈਡਿੰਗ ਕਰਦੇ ਵੀ ਰਹੇ ਨੇ ਉੱਧਰੋਂ ਲੈ ਕੇ ਆਏ ਨੇ ਅਤੇ ਹੁਣ ਅਸੀਂ ਇਹਦੀ ਕੀਮਤ ਦੇ ਬਾਰੇ ਅਸੀਂ ਜ਼ਰਾ ਅਲੀ ਹਸਨ ਕੋਲੋਂ ਪੁੱਛਦੇ ਹਾਂ ਅਲੀ ਹਸਨ ਕੋਈ ਸਾਡੇ ਮਾਸ਼ਾਅੱਲਾ ਤੁਸੀਂ ਵੀ ਸਾਡੇ ਸਬਸਕ੍ਰਾਈਬਰ ਜੇ ਸਿਰ ਮੱਥੇ 'ਤੇ ਜਨਾਬ ਅਤੇ ਅੱਲਾ ਪਾਕ ਤੁਹਾਨੂੰ ਸਲਾਮਤ ਰੱਖੇ ਅਤੇ ਜ਼ਰਾ ਸਾਡੇ ਜਿਹੜੇ ਦੋਸਤ ਤੁਹਾਡੇ ਵੀ ਦੋਸਤ ਨੇ ਕਿਉਂਕਿ ਤੁਸੀਂ ਵੀ ਸਾਡੇ ਇੱਕ ਹਿੱਸਾ ਜੇ ਅਤੇ ਉਹ ਜਿਹੜੇ ਦੇਖਣ ਵਾਲੇ ਨੇ ਉਹ ਵੀ ਹਿੱਸਾ ਨੇ ਅਤੇ ਆਪਾਂ ਸਾਰਿਆਂ ਨੇ ਇੱਕ ਦੂਜੇ ਦੇ ਨਾਲ ਪਿਆਰ ਹੀ ਕਰਨਾ ਅਤੇ ਇਹ ਬਸ ਆਪਦੇ ਬੇਲੀਆਂ ਵਾਸਤੇ ਕਿਉਂਕਿ ਮੇਰੇ ਵੀ ਬੇਲੀ ਤੇ ਤੇਰੇ ਵੀ ਬੇਲੀ ਅਤੇ ਜ਼ਰਾ ਬੇਲੀਆਂ ਵਾਸਤੇ ਪਿਆਰ ਮੁਹੱਬਤ ਕਰਕੇ ਤੂੰ ਦੱਸ ਖਾਤਾ ਕਿ ਚਲੋ ਜਿਹੜਾ ਕੋਈ ਲਵੇਗਾ ਸ਼ੌਂਕ ਵਾਲਾ ਕੋਈ ਮਾਠਾ ਨਵੇਂ ਸ਼ੌਂਕ ਵਾਲਾ ਵੀ ਆ ਜਾਂਦੇ ਨਾ ਅਤੇ ਨਵੇਂ ਸ਼ੌਂਕ ਵਾਲੇ ਨੂੰ ਚਲੋ ਦੇ ਦੇਈਏ ਤਾਂ ਚਲੋ ਉਹ ਝੂਠੇ ਲੈਂਦਾ ਫਿਰੇਗਾ ਅਤੇ ਇਹ ਇਹਨਾਂ ਪਿਆਰ ਮੁਹੱਬਤ ਕਰਕੇ ਕਿੰਨਾ ਕੁ ਪਿਆਰ ਮੁਹੱਬਤ ਕਰਕੇ ਜਿਹੜਾ ਨਾ ਉਹ ਲੱਖ ਰੁਪਏ ਇੱਕ ਕਾਪੀ ਲੱਖ ਤਾਂ ਜ਼ਿਆਦਾ ਹਕੀਕਤ ਪੁੱਛੋ ਤੈਨੂੰ ਪਤਾ ਘੋੜੀਆਂ ਦਾ ਮੰਡੀਆਂ ਦਾ ਰੇਟ ਵੀ ਲਈਦਾ ਅਤੇ ਲੱਖ ਰੁਪਈਏ ਦੇ ਵਿੱਚ ਤਾਂ ਘੋੜੀ ਜਿਹੜੀ ਹੈ ਨਾ ਉਹ ਚੰਗੀ ਲੱਭ ਜਾਂਦੀ ਹੈ ਹਾਂਜੀ ਮੈਂ ਹੁਣ ਮੇਰੇ ਕੋਈ ਸ਼ੱਕ ਨਹੀਂ ਮੰਡੀ ਜਾਈਏ ਨਾ ਅਮੀਨਪੁਰ ਜਾਣਾ ਹੈ ਦੱਸ ਤਰੀਕ ਆਹੋ ਅਮੀਨਪੁਰ ਜਾਈਏ ਜਾਂ ਗੁਜਰਾਤ ਜਾਂਦੇ ਰਹੀਏ ਘੋੜੀਆਂ ਉੱਥੇ ਤੈਨੂੰ ਪਤਾ ਲੱਖ ਰੁਪਏ ਦੀ ਕੀ 80,000 85 ਦੀ ਘੋੜੀ ਚੰਗੀ ਤਕਰੀਬਨ ਦੇਸੀ ਦਾ ਹਾਈਟ ਜਿਹੜੀ ਹੈ ਨਾ 7 ਗਿੱਠਾਂ 'ਤੇ ਹੈਗੀ ਜ਼ਿਆਦਾ ਘੱਟ ਤੋਂ ਘੱਟ ਵੀ ਅਤੇ 7 ਗਿੱਠਾਂ ਦੀ ਤੁਸੀਂ ਲੱਭ ਉਹ ਵੀ ਲੱਭ ਜਾਂਦੀ ਹੈ ਅਤੇ ਫਿਰ ਪਤਾ ਕੀ ਹੈ ਚਿੱਟਾ ਰੰਗ ਜ਼ਰੂਰ ਹੈ ਫਿਰ ਵਿੱਚ ਆ ਦਾਗ ਨੇ ਛੋਟੇ ਛੋਟੇ ਫਿਰ ਕੱਦ ਛੋਟਾ ਰਹਿ ਗਿਆ ਅਗਰ ਇਹਦਾ ਕਿਧਰੇ ਇੱਥੇ ਕੱਦ ਹੋ ਜਾਂਦਾ ਨਾ ਅਤੇ ਇਹ ਤੂੰ ਕਾਪੀ ਵੀ ਨਹੀਂ ਫਿਰ ਤੂੰ 2 ਕਾਪੀਆਂ ਵੀ ਕਹਿੰਦਾ ਨਾ ਹਾਂ ਮੇਰਾ ਨਹੀਂ ਇਹ ਦੋਸਤ ਹੈ ਅਤੇ ਉਹ ਮਾਲਕਾਂ ਦੀ ਮੰਗ ਹੈ ਠੀਕ ਹੈ ਆਪਾਂ ਕੁਛ ਨਹੀਂ ਕਹਿ ਸਕਦੇ ਹੁਣ ਜੋ ਮੁਕੱਦਰ ਯਾਨ ਅਸੀਂ ਲੈਣਾ ਨਹੀਂ ਉਹ ਤੁਹਾਡੀ ਗੱਲ ਤਾਂ ਠੀਕ ਹੈ ਮਗਰ ਇਹਦੇ ਵਿੱਚ ਪਿਆਰ ਮੁਹੱਬਤ ਕਰੇ ਹੋ ਜਾਏਗਾ ਇਨਸ਼ਾਅੱਲਾ ਅਗਰ ਕੋਈ ਦੋਸਤ ਭਾਈ ਲੈਣਾ ਚਾਹੇਗਾ ਨਾ ਮਗਰ ਮੇਰੇ ਦੋਸਤ ਦਾ ਘੋੜਾ ਅਤੇ ਅਗਰ ਕੋਈ ਲੈਣ ਦਾ ਖਵਾਹਿਸ਼ਮੰਦ ਹੋਏਗਾ ਤਾਂ ਮਜ਼ੀਦ ਕਰ ਲਾਂਗੇ ਅਤੇ ਜਨਾਬ ਇਹਦਾ ਜਿਹੜਾ ਹੈਗਾ ਉਹ ਅਲੀ ਹਸਨ ਕੋਲ ਆਪਾਂ ਪੁੱਛ ਲਵਾਂਗੇ ਕੀ ਹੋ ਸਕਦਾ ਕਿਉਂਕਿ ਉਹਨਾਂ ਨੂੰ ਸਾਰਾ ਰੈਫਰੈਂਸ ਦੇ ਅਤੇ ਘੋੜੇ ਦਾ ਜਿਹੜਾ ਘੋੜੇ ਦਾ ਘੋੜਾ ਵੀ ਤੁਹਾਡੇ ਸਾਹਮਣੇ ਕੋਈ ਕਿਸਮ ਪੌੜੀ ਤਾਂ ਹੈ ਨਹੀਂ ਜਿਹੜੀ ਲੁਕੋਈ ਹੋਈ ਹੈ ਨਹੀਂ ਮੈਂ ਉਹ ਤੁਹਾਡੇ ਸਾਹਮਣੇ ਟਰਾਈ ਵੀ ਤੁਹਾਨੂੰ ਵਿਖਾ ਦਿੱਤੀ ਘੋੜਾ ਦੌੜਾ ਕੇ ਦੌੜ ਕੇ ਆਇਆ ਇੱਕ ਵਾਰੀ ਫਿਰ ਜਿਹੜਾ ਉਹ ਤੁਹਾਨੂੰ ਇਹ ਆਖਰੀ ਸ਼ਾਟ ਵਿਖਾ ਦਿਆਂਗੇ ਅਤੇ ਉਸ ਤੋਂ ਬਾਅਦ ਅਲੀ ਹਸਨ ਕੋਲ ਦੂਸਰੀ ਘੋੜੀ ਹੈ ਉਹ ਜ਼ਰਾ ਅਸੀਂ ਦੇਖਾਂਗੇ ਅਤੇ ਜਨਾਬ ਅਲੀ ਹਸਨ ਚਲੋ ਠੀਕ ਹੈ ਇਹ ਤਾਂ ਤੁਹਾਡੇ ਨਾਲ ਗੱਲਬਾਤ ਸਾਰੀ ਹੋ ਗਈ ਇੱਕ ਵਾਰੀ ਬੈਠ ਕੇ ਲਾਸਟ ਜਿਹੜਾ ਬੰਦਾ ਆਉਂਦਾ ਬੈਠੋ ਦੂਰ ਜ਼ਿਆਦਾ ਨਾ ਜਾਇਆ ਕੁਛ ਨਾ ਹਟੇ ਤਾਂ ਫਿਰ ਟੰਬ ਅਸੀਂ ਪੇਲਣਾ ਵਾਹ ਖਲੋ ਜਾ ਫਿਰ ਉਹਨੂੰ ਉੱਥੇ ਤਾਂ ਖਲੋ ਜਾਣ ਦੇ ਭਾਅ ਜੀ ਮੈਨੂੰ ਤਾਂ ਲੱਗਦਾ ਲੱਖ ਵਾਲੀ ਕਾਪੀ ਤੋਂ ਇਲਾਵਾ ਮੈਂ ਇਹਨੂੰ ਇੰਗਲਿਸ਼ ਅਤੇ ਉਰਦੂ ਵਾਲੀ ਕਾਪੀ ਦੇ ਦੇਵਾਂ ਉਹੀ 50 ਰੁਪਏ ਦੀ ਕਾਪੀ ਜਿਹੜੀ ਨਾ ਜਿਹਦੇ ਵਿੱਚ ਵਾਹ ਵਾਹ 2 ਦਸਤੇ ਹੋਵਣ ਅਤੇ ਉਹ ਇਹਨੂੰ ਇੰਗਲਿਸ਼ ਵਾਲੀ ਕਾਪੀ ਜਿਹੜੀ ਨਾ ਤੁਸੀਂ ਦੱਸੋ ਕਿ ਇਹਨੂੰ ਮੈਂ ਲੱਖ ਦੀ ਕਾਪੀ ਦੇਵਾਂ ਜਾਂ ਉਰਦੂ ਵਾਲੀ ਕਾਪੀ ਦੇਵਾਂ ਹੈਂ ਇਹ ਭਾਈ ਫਿਰੋ ਇੱਥੇ ਭਾਈ ਫਿਰਦਾ ਅਤੇ ਇਹਨੇ ਮੈਨੂੰ ਇੱਥੇ ਫਿਰਾ ਦਿੱਤਾ ਲਓ ਜੀ ਮੈਨੂੰ ਤਾਂ ਨਜ਼ਰ ਕੋਈ ਨਹੀਂ ਆਉਂਦਾ ਮੈਨੂੰ ਤਾਂ ਇਹਦਾ ਉਹ ਘੋੜਾ ਨਜ਼ਰ ਆਈ ਜਾਂਦਾ ਉਹ ਮੁੰਡਾ ਪਹਿਲਾਂ ਹੀ ਕਹਿੰਦਾ ਸੀ ਉਹ ਜਦੋਂ ਨਾ ਨਾ ਟੁਰੇ ਸੀ ਟੰਬ ਮਾਰਨੇ ਨੇ ਕੰਨ 'ਚ ਹੈਲ ਬਣਾ ਸਟੋਪ ਤੇ ਜੇ ਤੁਹਾਡੇ ਕੋਲ ਵੀ ਐਡਾ ਕੁ ਮੁੰਡਾ ਹੋਵੇ ਤੇ ਉਹਨੂੰ ਉਹਦੇ ਵਾਸਤੇ ਜੇ ਲੈਣਾ ਹੋਵੇ ਤਾਂ ਅਵੇ ਲਓ ਤੂੰ ਸਮਝ ਲਓ ਕਿ ਪੋਨੀ ਘੋੜਾ ਹੀ ਜੇ ਉਹ ਪੋਨੀ ਘੋੜਾ ਨਹੀਂ ਜੀ ਜਨਾਬ ਹੁੰਦਾ ਉਹ ਨਿੱਕਾ ਜਿਹਾ ਅਤੇ ਉਹ ਇਹ ਹੁਣ ਨਿੱਕਾ ਜਿਹਾ ਪੈਗਾ ਚੱਲ ਦੂਰੋਂ ਅਸੀਂ ਤਾਂ ਲੱਗੇ ਕਹਿੰਦਾ ਜਿਵੇਂ ਕੱਦ ਦਾ ਘੋੜੇ ਦਾ ਕੱਦ ਹੀ ਬਹੁਤ ਹੈ ਲਓ ਜੀ ਬਹਿਗਾ ਜੀ ਲੈ ਵੀ ਸ਼ੂਟਰ ਲੈ ਜੀ ਮੁੰਡੇ ਨੇ ਝੱਗ ਕੱਢਣੀ ਹੁੰਦੀ ਅਸਲ ਹੈ
शाबाश। मुंडा ट्रेन है ला जी, मुंडा ट्रेन जी, मुंडा ट्रेन है तेरा। लो जी मुंडा वाकई ट्रेन है। लो जनाब मुंडा ट्रेन जे ते लो जी नुकरे निके पोनी घोड़े दी तुहानू वीडियो चंगी लगी होवे ते लाइक एंड शेयर जरूर कीजिएगा। ते फेसबुक ते जनाब जाके ते साडे जिहड़ा फेसबुक पेज है ना उहनू भी लाइक करो, फॉलो करो ते जनाब छेती छेती उत्थे भी जरा फॉलोअर की स्पीड वधाओ। ते जिन्होंने जनाब फॉलो किया होया तो उन्होंने बहुत मेहरबानी है, नवाजिश है। अल्लाह पाक सलामत रखे जनाब सारे नू, मेरे बेलियां नू, सज्जना नू। ते बस और डॉक्टर साहब की भी मेहरबानी है, और सरगोधे वाले चौधरी अबू बकर, डॉक्टर अबू बकर सरगोधा। तो जनाब डॉक्टर साहब बहुत मेहरबानी जनाब, बहुत शुक्रिया। इंशाल्लाह बस थोड़ा साथ रहा और अल्लाह पाक का साथ है जनाब। अल्लाह मैंने माफ़ करी सुनिया। तो जनाब नंबर जरा दस्या जी, वीर जी 0305 जी 0305 2819 429 429। दोबारा फिर अली हसन भाई अपना नंबर दस। 0305 2819 429 429। लो जी अली हसन मेरे भाई सबसक्राइबर ने साढ़े, तो माशाला अल्लाह पाक इन्हों सलामत रखे। चलो शौक तो जिंदा किया हो ना, तो जनाब तुसी भी अगर शौक करना चाहते जे तो माशाला। और वेख लो निके जे मुंडे ने घोड़ा भजा लिया जी, और निके राइडिंग वास्ते घोड़ा भजा, राइडिंग जी है ना कमाल घोड़ा भजाया। सड़क से ज़्यादा परले स्टार्ट करते अंबा लै जाओ, पानी पिया दे, गर्मी बड़ी है। ओके कर। लो जनाब इजाजत चाहते हैं जी, नहीं इंशाल्लाह वीडियो दे विच फिर मुलाकात होगी। इन्हों को दूसरी भी घोड़ी हैगी, तो ये वीडियो इतों तक एंड है, तो दूसरी फिर दूसरी दिन दूसरी सही पूरी पूरी घोड़ी है। मैं तुम्हें पहले दस अपने अपने वाली पूरी जवान हो, आपको पता पूरी घोड़ी है जी। ठीक हो गया, अं थोड़ा जहाँ टोर खा रेड़े च कि देर हो गई चला पहला भी इनके सूआ लिया जी? नहीं पहला सूआ नहीं, मेरे को पहला सूआ आता। ठीक है रेड़े से है इतें ही रेड़ा से भी मैं रेड़ा खत्म करा इतना, क्योंकि पहले इन्होंने रिश्तेदारों को मैं लै ली अपने। ठीक है मैंने पसंद आई तो मैं लै ली। बाकी साऊ है सील है किसी किस्म का कोई मसला नहीं, बच्चा बह के उत्ते चला लवे, बड़ा बह के चला लवे। ठीक है मैं सिर्फ हुन प्रेगनेंट करके जड़ा ना राइडिंग नहीं करता इन्हें। ठीक है क्योंकि गर्मी बहुत ज़्यादा है। इन किन्ने पैसे इन जायज़ मुनासिब ही मैं ठीक है, इनका सिर्फ और सिर्फ 80,000। वो जी गज्जू मत्ते वाली घोड़ी वेखी जी मैं सटी है, नहीं मैं नहीं गज्जू मत्ते लाहौर कसूर रोड के उत्ते गज्जू मत्ता इलाका, गज्जू मत्ते दे विच घोड़ी है इन्दे वर्गी घोड़ी दे नाल वछेरी है, एक महीने की वछेरी है ते 7-8 साल घोड़ी की उम्र है, ते 1,10,000 रुपये दे विच दोवें दिन दा डिमांड करदा है। मुनासिब ताकि और बंदा भी लवे शौक पूरा करे ਲਏਗਾ ਤੇ ਮਜ਼ੀਦ ਕਨਸੈਸ਼ਨ ਕਰ ਦਿਆਂਗਾ। ਤਾਂ ਵੀ ਫੇਰ ਵੀ ਹੁਣੇ ਹੀ ਦੱਸ ਦੇ ਖਾਂ, ਫੇਰ ਅਗਲੇ ਕਹਿੰਦੇ ਤੁਸੀਂ ਗਾ ਉਦੋਂ ਗੱਲ ਤਾਂ ਤੁਸੀਂ ਕਰਦੇ ਨਹੀਂ ਜੇ। ਆ ਵੀ ਉਹ ਇਸ ਤਰ੍ਹਾਂ ਨਾ ਕਿ ਅਗਰ ਕੋਈ ਕਹੇਗਾ ਨਾ ਮਜ਼ੀਦ ਤਕਰੀਬਨ 60-70 ਦੀ ਵਿੱਚ ਦੇ ਦਿਆਂਗਾ। ਠੀਕ ਹੈ ਕਿਉਂਕਿ ਪ੍ਰੈਗਨੈਂਟ ਹੈ ਅੱਗੋਂ ਇਹਨੂੰ ਮਾਸ਼ਾਅੱਲਾ ਅੱਲਾਹ ਖੈਰ ਕਰੇ ਬੱਚਾ ਦੇਣਾ। ਇੱਕ ਹੋਰ ਚੀਜ਼ ਹੈ ਕਨਫਰਮ ਹੈ, ਬਾਕੀ ਮੈਂ ਇਹਨੂੰ ਅਨਕਰੀਬ ਇਹਨੂੰ ਚੈੱਕ ਵੀ ਕਰਵਾਉਣਾ ਹੈ ਕਿ ਪ੍ਰੈਗਨੈਂਟ ਤਾਂ ਹੈ ਲੇਕਿਨ ਘੋੜੀ ਬੁੱਢੀ ਹੈ। ਠੀਕ ਹੈ ਮੂੰਹ ਪੂਰੀ ਏਜ ਪੂਰੀ, ਹਾਂ ਏਜ ਪੂਰੀ, ਏਜ ਵੱਲੋਂ ਆਪਾਂ ਇਹ ਨਹੀਂ ਕਹਿੰਦੇ ਉਮਰ ਇਹਦੀ ਪੂਰੀ ਹੈ, ਘੋੜੀ ਪੂਰੀ ਹੈ। ਔਰ ਜਦੋਂ ਇਹ ਪ੍ਰੈਗਨੈਂਸੀ 'ਚ ਜਾਣਾ ਨਾ ਤਾਂ ਬੱਚੇ ਦਾ ਜਿਹੜਾ ਚੂੰਡ ਹੁੰਦੀ ਨਾ ਉਹ ਬੜੀ ਹੁੰਦੀ ਹੈ, ਇਹ ਹੋਰ ਚੂੰਡੀ ਜਾਣੀ ਹੈ।
ਇਸ ਪਰ ਹੁਣ ਇਹਦੀ ਖੁਰਾਕ ਮੈਂ ਹਾਲੇ ਸਟਾਰਟ ਕਰਨੀ ਹੈ ਕਿਉਂਕਿ ਜਿੰਨੀ ਪਿਛਲੇ ਦਿਨਾਂ 'ਚ ਗਰਮੀ ਪਈ ਹੈ ਨਾ 7-8 ਦਿਨਾਂ ਦੇ ਵਿੱਚ ਜਿਹੜੇ ਆਉਣ ਵਾਲੇ ਰਮਜ਼ਾਨ ਸ਼ਰੀਫ ਗੁਜ਼ਰਿਆ ਉਹਨਾਂ ਦਿਨਾਂ 'ਚ ਬਹੁਤ ਬਾਕੀ ਚਲੋ ਤੁਹਾਡੀ ਅਸੀਂ ਗੱਲ ਜ਼ਰੂਰ ਆਪਣੇ ਜਿਹੜੇ ਨੇ ਨਾ ਉਹ ਦੋਸਤਾਂ ਤੀਕਰ ਜਨਾਬ ਪਹੁੰਚਾਉਂਦੇ ਹਾਂ ਅਤੇ ਅਗਰ ਕੋਈ ਲੈਣ ਦਾ ਖਵਾਹਿਸ਼ਮੰਦ ਹੋਇਆ ਤਾਂ ਇਨਸ਼ਾਅੱਲਾ ਜ਼ਰੂਰ ਤੁਹਾਡੇ ਨਾਲ ਰਾਬਤਾ ਹੋਏਗਾ ਇਨਸ਼ਾਅੱਲਾ ਅਤੇ ਅਸੀਂ ਦੱਸਦੇ ਹਾਂ ਤੁਹਾਡੇ ਵਿਆਪ ਦੇ ਉੱਤੇ ਕਿ 5 ਮਹੀਨੇ ਦੀ ਗੱਭਣ ਹੈਗੀ ਹੈ ਹਾਂਜੀ ਬਾਕੀ ਜੇ ਕੋਈ ਬੰਦਾ ਆਵੇਗਾ ਤਾਂ ਉਹਨੂੰ ਆ ਦੇਖ ਲਓ ਮੈਨੂੰ ਪੱਠੇ ਨਹੀਂ ਪਾਏ ਭੁੱਖੀ ਖੜੀ ਹੈ ਠੀਕ ਹੈ ਤੋ ਆਪਣਾ ਅੱਛਾ ਇਹਦਾ ਲਿਆ ਕੋਈ ਉਹ ਉਤਲਾ ਆਓ ਇਹਦਾ ਫੜੀ ਪੁੱਤਰ ਤਲਿਆਰਾ ਫੜੀ ਇਹਦਾ ਕੱਪੜਾ ਫੜ ਦੇਣ ਦਿਓ ਲਓ ਜੀ ਅਲੀ ਹਸਨ ਭਾਈ ਸਾਨੂੰ ਲੈ ਕੇ ਆਏ ਨੇ ਭਾਈ ਫਿਰ ਥੋੜ੍ਹਾ ਜਿਹਾ ਅੱਗੇ ਕਰਕੇ ਜੰਬਰ ਇੱਕ ਇਲਾਕਾ ਇੱਕ ਸਟਾਪ ਹੈਗਾ ਉੱਥੇ ਲੈ ਕੇ ਆਏ ਨੇ ਪਿੰਡ ਹੈਗਾ ਜੀ ਜੰਬਰ ਅਤੇ ਉੱਥੇ ਇਹ ਘੋੜੀ ਇਹਨਾਂ ਦੀ ਇੱਥੇ ਰੱਖੀ ਹੋਈ ਸੀ 5 ਮਹੀਨੇ ਦੀ ਉਹਨਾਂ ਦੇ ਬਕੌਲ ਜੀ ਗੱਭਣ ਹੈਗੀ ਹੈ ਮਜ਼ੀਦ ਇਹਦੀ ਜਿਹੜੀ ਹੈ ਉਹ ਰੇਟ ਵੀ ਘੱਟ ਕਰ ਲੈਣਗੇ ਅਤੇ 80 ਮੰਗਦੇ ਸੀ ਉਹਨਾਂ ਕਿਹਾ ਜੀ 60-70 ਅਸੀਂ ਇੰਨੇ ਦੇ ਵਿੱਚ ਮੈਂ ਦੇ ਦੇਵਾਂਗਾ ਅਤੇ ਅਗਰ ਕਿਸੇ ਨੇ ਕੋਈ ਰੋਜ਼ੀ ਵਾਸਤੇ ਚਾਹੀਦੀ ਹੋਵੇ ਕੋਈ ਰਾਈਡਿੰਗ ਵਾਸਤੇ ਅਗਰ ਕਿਸੇ ਦੇ ਦੇਣ ਦੇ ਵਿੱਚ ਹੋਵੇ ਕੋਈ ਮੈਂ ਜਿਹੜੇ ਲਫ਼ਜ਼ ਇਸਤੇਮਾਲ ਕਰਦਾ ਪਿਆ ਇਹ ਕੋਈ ਇਹ ਨਹੀਂ ਹੈਗਾ ਕਿ ਫਾਈਨਲ ਹੈਗਾ ਅਤੇ ਅਗਰ ਕਿਸੇ ਨੂੰ ਚਾਹੀਦੀ ਹੋਵੇ ਜ਼ਰੂਰਤ ਹੋਵੇ ਜਾਂ ਉਹਦੇ ਦੇਣ ਦੇ ਵਿੱਚ ਹੋਵੇ ਕਿ ਅਸੀਂ ਇਸ ਕੰਮ ਵਾਸਤੇ ਲੈ ਲਈਏ ਅਤੇ ਜਨਾਬ ਉਹ ਤੁਸੀਂ ਲੈ ਸਕਦੇ ਜੇ ਅਤੇ ਅਲੀ ਹਸਨ ਦਾ ਜਿਹੜਾ ਨੰਬਰ ਹੈ ਉਹ ਵੀਡੀਓ ਦੇ ਵਿੱਚ ਪਹਿਲੇ ਅਸੀਂ ਦੇ ਦਿੱਤਾ ਮਜ਼ੀਦ ਜਿਹੜਾ ਜਨਾਬ ਫਿਰ ਤੁਹਾਨੂੰ ਇੱਕ ਵਾਰੀ ਅਲੀ ਹਸਨ ਦੇ ਬਕੌਲ 0305 ਜੀ 2819 429 429 ਲਓ ਜੀ ਅਲੀ ਹਸਨ ਨੇ ਤਾਂ ਹੁਣ ਪਾਰ ਲੈਣ ਦੇ ਕੜੀਆਲਾ ਅਤੇ ਐਵੇਂ ਥੋੜ੍ਹਾ ਜਿਹਾ ਐਵੇਂ ਤੁਹਾਨੂੰ ਦਿਖਾਵਾਂਗੇ ਟੋਰਾ ਅਤੇ ਤਾਂ ਕਿ ਤੁਹਾਨੂੰ ਫਿਰ ਆਈਡੀਆ ਹੋ ਜਾਵੇ ਕਿ ਘੋੜੀ ਟੁੱਟਦੀ ਵੀ ਹੈ ਤੁਸੀਂ ਇਹ ਨਾ ਸਮਝਿਆ ਜੇ ਪੈਸਾ ਇੱਥੇ ਭਾਵੇਂ ਬਹਿ ਜੀ ਯਾਰ ਤੂੰ ਬਹਿ ਜਾ ਅੱਗੇ ਉਹ ਨੁਕਰੇ ਦੇ ਉੱਤੇ ਅੱਗੇ ਬੈਠਾ ਹੁਣ ਤੂੰ ਬਹਿ ਜਾਂਦਾ ਆਹੋ ਬਹੁਤ ਸ਼ਹਾਦਾ ਬਾਈ ਲੈ ਵੀ ਤੂੰ ਵੀ ਰਾਈਡਰ ਪੱਕਾ ਹੈਗਾ ਬਾਈ ਬਾਕੀ ਜਿਵੇਂ ਮਰਜ਼ੀ ਬੱਚੇ ਬਹਿ ਜਾਣ ਜੋ ਮਰਜ਼ੀ ਨਹੀਂ ਉਹ ਛਾਲ ਮਾਰ ਕੇ ਬਹਿ ਗਿਆ ਮੇਰੇ ਕੋਲ ਤਾਂ ਹਿੱਲਿਆ ਨਹੀਂ ਜਾਣਾ ਲਓ ਜੀ ਇਹ ਘੋੜੀ ਜੀ ਅਲੀ ਹਸਨ ਕੋਲ ਅਤੇ ਬੱਚਾ ਵੀ ਅਗਰ ਇਹਨੂੰ ਫੜ ਲੇਗਾ ਨਾ ਤੇ ਤੁਰ ਪੈਗੀ ਲਓ ਜੀ ਅਲੀ ਹਸਨ ਬਾਈ ਨੰਬਰ ਦੁਬਾਰਾ ਆਪਣਾ ਰਿਪੀਟ ਕਰ ਦਿਓ ਆਪਣੇ ਸਾਹਮਣੇ 0305 2819 429 429 ਲਓ ਜੀ ਅਲੀ ਹਸਨ ਦਾ ਨੰਬਰ ਤੁਹਾਡੇ ਕੋਲ ਆ ਗਿਆ ਜਨਾਬ ਅਸੀਂ ਇਜਾਜ਼ਤ ਚਾਹੁੰਦੇ ਹਾਂ ਹੁਣ ਜੰਬਰ 'ਤੇ ਅਸੀਂ ਤੁਹਾਨੂੰ ਪਤਾ ਆ ਹੀ ਗਏ ਅਤੇ ਇਨਸ਼ਾ ਅੱਲਾਹ ਤਾਲਾ ਨਈ ਵੀਡੀਓ ਦੇ ਵਿੱਚ ਫਿਰ ਸਾਡੀ ਕੋਸ਼ਿਸ਼ ਹੁੰਦੀ ਹੈ ਜਨਾਬ ਅਸੀਂ ਕਿਉਂਕਿ ਸਾਡੇ ਦੋਸਤ ਨੇ ਸਬਸਕ੍ਰਾਈਬਰ ਨੇ ਜਦੋਂ ਵੀ ਸਾਨੂੰ ਕਿਸੇ ਨੇ ਆਵਾਜ਼ ਦੇਣੀ ਹੈ ਕਿ ਬਾਬਾ ਜੀ ਅਤੇ ਅਸੀਂ ਕਹਿਣਾ ਜੀ ਅਤੇ ਜੀ ਕਰਕੇ ਅਸੀਂ ਇੱਥੇ ਆ ਗਏ ਹੁਣ ਸਾਨੂੰ ਨਹੀਂ ਪਤਾ ਸੀ ਕਿ ਜਾਨਵਰਾਂ ਦੀ ਕੀ ਹਾਲਾਤ ਕੀ ਨੋਈਅਤ ਹੈ ਅਤੇ ਜਨਾਬ ਨਈ ਵੀਡੀਓ 'ਚ ਇਨਸ਼ਾ ਅੱਲਾਹ ਫਿਰ ਮੁਲਾਕਾਤ ਹੋਵੇਗੀ ਅਤੇ ਇਜਾਜ਼ਤ ਚਾਹੁੰਦੇ ਹਾਂ ਜੀ ਅੱਲਾਹ ਹਾਫਿਜ਼ ਜੀ।